इस टाइम इतने सूरमे बहादुर शेरे पंजाब के जंगी जरनैल इतने वॉच करते सारी सेना ते अज तुहानू विखाउने आ कि असीं की वॉच कर रहे हैं। देखो जी, ओ देखो सिमर जी, आशकी दे अंडे बने। इस वक्त सूरमे जंगी जरनैल इतने खलो के मुगलों के आन की दुश्मनों के आन की उड़ीक चे, अज असीं आशकों के आन की उड़ीक च। वेखो काम वेखो नशेड़िया के, देखो कूल लिपा सराने भी जिन्होंने कह दें गोपी लवी डोली थले रेट लिखो थले पेशाब कर देने। तो हाँ जी प्यारे, अज पहुंचे हैं कंपनी बाग, खास करके महाराजा रणजीत सिंह की ये विरासती मार्ग है। मेरे नाल मनप्रीत सिंह है। सो कह लिए कि ये विरासती मार्ग से अज पहुंचे हैं, पर तस्वीर शर्मनाक है। ये तस्वीर के हाल असी दिखावे। मनप्रीत, जब पहुंचे तो की हालात इस जगह पर देखे? वाहिगुरू जी का खालसा, वाहिगुरू जी की फतेह। शेरे पंजाब, मैं कहांगा अज आखां वारे शाह नूं कितें कबरां दे विचों बोल, दास्ताने विरासत शेरे पंजाब दा, पंजाब दी अपने कलम दे विचों कुछ तां बोल। ते जेकर वारशाह हुंदा ते लिख दिंदा पूरा ग्रंथ। जो विरासती जो इमारतां सी, ये जिहड़ा देखो जी वाच टावर, किसे टाइम इत्थे सूरमे बहादुर शेरे पंजाब दे जंगी जरनैल इत्थे वॉच करदे सी सारी सेना नूं। ते अज तुहानू विखाउने आ कि असीं की वॉच कर रहे हैं। देखो जी, ओह देखो सिमर जी, आशकी दे अंडे बने। जिथे किसे वक्त सूरमे जंगी जरनैल इत्थे खलो के मुगलां दे आउण दी दुश्मना दे आउण दी उड़ीक च सीगे, अज असीं आशकां दे आउण दी उड़ीक च। आशक इत्थे वेखो बैठदे आ के वॉच करदे सब कुछ, ओह वी आशक वी। ते देखो जी, तुहानू स्टार्टिंग दे विच दिखाउणे आ। सिमर जी मारो कैमरे सारे पासे। आ देखो जी, आ किसे ने घोड़ा लिखिया ते थले ना लिखिया, उह नहीं दिखा सकदे कौन घोड़ा वा। ते थले इंस्टा दी आईडियां, इंस्टा इट्स पता नहीं गोपी आ, सिमरी आ, संपर्क कर लो, जीडी आ, आई डोंट नो। ते इधर आ जाओ यार इस जगह ते ना। चलो आशकी दे अड्डे तां नहीं बने आ, पर नशेड़िया दे नाल नाल भाजी आ वेखो काम वेखो नशेड़िया दे। देखो कूल लिपा सराने भी जिन्होंने कह दें, हद ही हो गई ना। वेखो सिगरेट वाली डब्बी भी पई है इधर, सिगरेटा पईयां इत्थे इत्थे कंबल मेरे हिसाब नाल रात नूं इत्थे सौंदा जो ड्रगिस्ट बंदे भी आउंदे होणगे नशेड़ी भी आउंदे। मेरे रात नूं आ गए पर छापा ना मारिए, रात नूं जरूर आवांगे, संगतां नूं विखावांगे जो शेरे पंजाब दा जो होना चाहीदा। देखो जी, आ वेखो सिमर जी इत्थे विखाओ आ सारा सिस्टम जो हो रहा वा। ते इत्थे इंस्टा दी आई डी, तो इतने नंबर कुछ कुछ चीज़ा ऐसा लिखिया ने कि भी तुम दिखा नहीं सकते, आ सारा दिखा दो, संगत आपे पढ़ लेगी। आ देखो इधर भी कुछ गलत जड़िया ने चीज़ा बनिया ने, कुछ गलत डायग्रामा बनाई गई ने, कुछ गलत शब्द भी लिखे गए इस जगह पर। आ डायग्राम मगे दिखाई जे सिमर जी, इतने डायग्राम देखो जी। हाँ देखो जी, अही ये हाथ रख के दिखा सकते हैं तुम। आ देखो जी, गोपी लवी डोली तो थले रेट लिखा। देखो किन्नी शर्मनाक गल है, सूरमिया के कलॉक टावर जो वाच टावर कहलाया जाता सी उस समय, तो की हाल बन गया सिमर जी, की बनेगा? सो प्रशासन को बेनती है जी, इदा दिया जिहड़ियां विरासती चीज़ा है ने वो संभालिया जान, खास करके महाराजा रणजीत सिंह दे सामने। आ सिमर जी, आ लिखा जी, लो जी, मैं सिर्फ इन्ना ही खावगा, बाकी तुसीं आपे दस दिओ मठी लिखा की लिखा, मैं नहीं कोई दसदा अगे। ओ वेखो उपर एक होर शब्द लिखा जी, जी खास करके विरासती मार्ग जेडे है, चूना मिट्टी खुरच खुरच के जेडी बड़ी महंगी लगती है खराब की हुई है। मान्या वैट्स राजदीप 29/2024, ये चीज़ा सारिया इतने ना कोई देख रेख नूं बंदा भी नहीं है। जो असी जो इतने पहुंचे हाँ तो कोई देख रेख नूं बंदा भी नहीं है इतने। इस जगह पर खास करके गल कर ली तो जो एक पत्थर का बोर्ड लगा हुआ इस जगह पर जरूर लिखा हुआ कि ये वाच टावर है, पर इस जगह पर इतिहास लाना भी जरूरी है। इतिहास लगा हो बंदा थोड़ा इतिहास पढ़ के ते गुस्ताखी करन दी हिमाकत करन दे डरदा वा, जद इतिहास ही नहीं लिखिया
ਫਿਰ ਸਾਰਿਆਂ ਨੇ ਕਹਿਣਾ ਕਿ ਸ਼ਾਮ ਲੜ ਜਗ੍ਹਾ ਵਾ ਤੇ ਮਹਾਰਾਜਾ ਰਣਜੀਤ ਸਿੰਘ ਦੀ ਸ਼ਾਮ ਲੜ ਜਗ੍ਹਾ ਬਣਾ ਦਿੱਤੀ। ਜਿਸ ਤਰੀਕੇ ਨਾਲ ਮੈਨੂੰ ਲੱਗਦਾ ਕਿ ਨਸ਼ੇ ਜ਼ਰੂਰ ਹੁੰਦੇ ਹੋਣਗੇ ਇਸ ਜਗ੍ਹਾ ਤੇ। ਅੱਛਾ ਆਹ ਵੇਖੋ ਆਹ ਕੀ ਲਿਖਿਆ ਜੀ, ਸ਼ਰਨਦੀਪ ਹੈਨਾ, ਇਹ ਲਿਖਿਆ ਸ਼ਹਿਰੀ ਦੀ ਭੈਣ, ਸ਼ਹਿਰੀ ਦੀ ਭੈਣ ਤੇ ਥੱਲੇ ਥੱਲੇ ਅਸੀਂ ਕੀ ਕਹਿ ਨਹੀਂ ਸਕਦੇ ਕਿ ਰੱਬ ਜਾਣੇ ਕੀ ਰੱਬ ਜਾਣੇ ਚਾਹੁੰਦੇ ਲੋਕ। ਵੇਖੋ ਜੀ ਇੱਥੇ ਸਮੈਲ ਵੀ ਬੜੀ ਆ ਰਹੀ, ਸਿਮਰ ਜੀ ਸਮੈਲ ਕਿੱਥੋਂ ਆ ਰਹੀ ਆ, ਬਹੁਤ ਗੰਦੀ ਸਮੈਲ ਆ ਰਹੀ। ਉਹ ਵੇਖੋ ਉਹ ਵੇਖੋ ਥੱਲੇ ਲੋਕੀ ਇੱਥੇ ਪਿਸ਼ਾਬ ਕਰਦੇ ਨੇ ਦੇਖੋ। ਓਹ ਹੋ ਹੋ ਵਾਹਿਗੁਰੂ। ਅੱਜ ਆਖਾਂ ਵਾਰ ਸ਼ਾਹ ਨੂੰ ਕਬਰਾਂ ਵਿੱਚੋਂ ਬੋਲ, ਸ਼ੇਰੇ ਪੰਜਾਬ ਦੀ ਵਿਰਾਸਤੀ ਮਾਰਗ ਬਾਰੇ ਕੁਝ ਬੋਲ। ਮੈਂ ਤਾਂ ਇਹੀ ਗੱਲ ਕਹਾਂਗਾ ਆਪਣੇ ਵੱਲੋਂ ਬਣਾ ਕੇ। ਆਹ ਵੇਖੋ ਜੀ ਆਹ ਜਿਹੜੀ ਆਹ ਲਿਫਾਫਾ ਸਲੂਸ਼ਨ ਵਾਸਤੇ ਯੂਜ਼ ਹੁੰਦਾ ਵਾ ਤੇ ਕੁਛ ਬੀੜੀਆਂ ਦੇ ਨਿਸ਼ਾਨ ਵੀ ਇੱਥੇ ਵਿਰਾਸਤੀ ਮਾਰਗ ਤੇ ਪਏ। ਆਹ ਵੇਖੋ ਸਿਮਰ ਜੀ ਬੀੜੀਆਂ ਪਈਆਂ ਨੇ। ਬਿਲਕੁਲ ਜੀ, ਪ੍ਰਸ਼ਾਸਨ ਨੂੰ ਅਪੀਲ ਹੈ ਸਾਡੇ ਵੱਲੋਂ, ਸਾਡਾ ਤਾਂ ਫਰਜ਼ ਸੀਗਾ ਇੱਕ ਨਾ ਆਹ ਵਾਲੀ ਚੀਜ਼ ਦਿਖਾਇਓ, ਇਹਦੇ ਇਹਦੇ ਵਿੱਚ ਪਾ ਕੇ ਪਤਾ ਨਹੀਂ ਕੀ ਕੀ ਪੀਂਦੇ ਆ ਤੇ। ਸਿਮਰ ਜੀ ਆਹ ਵੇਖੋ ਕਿੰਨੇ ਕੀ ਇਹਦੇ ਤੇ ਜ਼ਰੂਰ ਧਿਆਨ ਕੀਤਾ ਜਾਵੇ। ਆਹ ਪਤਾ ਨਹੀਂ ਕੀ ਚੀਜ਼ ਹੈ, ਨਸ਼ਾ ਨੁਸ਼ਾ ਯਾਰ ਕੋਈ ਮੈਨੂੰ ਲੱਗਦਾ। ਵੇਖੋ ਨਸ਼ਾ ਵਾ ਸਾਨੂੰ ਨਹੀਂ ਪਤਾ, ਜਨਤਾ ਜੋ ਦੇਖ ਰਹੀ ਆ ਉਹ ਆਪੇ ਦੱਸੇ ਕਮੈਂਟਾਂ ਦੇ ਵਿੱਚ, ਜ਼ਰੂਰ ਦੱਸੋ ਕਮੈਂਟਾਂ ਦੇ ਵਿੱਚ ਦੱਸੋ। ਆਖੋ ਅਸੀਂ ਹੱਥ ਨਹੀਂ ਲਾਉਣਾ, ਆਖੋ ਚੀਜ਼ਾਂ ਲਿਖੀਆਂ ਹੋਈਆਂ ਸਾਰੀਆਂ ਚੀਜ਼ਾਂ ਇੱਥੇ ਮੌਜੂਦ ਆ ਤੇ ਨਸ਼ੇ ਦੇ ਪਦਾਰਥ ਹੋਰ ਜਿਹੜੀਆਂ ਵਿਰਾਸਤੀ ਚੀਜ਼ਾਂ ਹੈਗੀਆਂ ਨੇ ਆਪਾਂ ਉਹਦੇ ਤੇ ਵੀ ਜਾਵਾਂਗੇ, ਉਹਦੀਆਂ ਵੀ ਤੁਹਾਨੂੰ ਵੀਡੀਓ ਦਿਖਾਵਾਂਗੇ ਕਿ ਉੱਥੇ ਕੀ ਹਾਲ ਜਿਹੜੇ ਨੇ ਉਸ ਜਗ੍ਹਾ ਤੇ। ਕੁੱਲ ਮਿਲਾ ਕੇ ਵੇਖੋ ਸਿਮਰ ਜੀ ਇੱਥੇ ਆਲਾ ਦੁਆਲਾ ਸਾਰਾ ਬੀੜੀਆਂ ਸਿਗਰਟਾਂ ਦੇ ਨਾਲ ਭਰਿਆ ਪਿਆ ਵਾ ਤੇ ਆਲਾ ਦੁਆਲਾ ਸਾਰਾ ਨੰਬਰ ਲਿਖੇ ਪਏ ਆ, ਇਹਨੇ ਨੇ ਨੰਬਰ ਲਿਖੇ ਪਏ ਆਸ਼ਕਾਂ ਨੇ ਤੇ ਗਾਲਾਂ ਲਿਖੀਆਂ ਪਈਆਂ ਮਾਂ ਭੈਣ ਦੀਆਂ। ਪ੍ਰਸ਼ਾਸਨ ਨੂੰ ਅਪੀਲ ਆ ਜੀ ਇਹਦੇ ਤੇ ਜ਼ਰੂਰ ਧਿਆਨ ਦਿਓ, ਵਿਰਾਸਤੀ ਮਾਰਗ। ਅੱਛਾ ਥੱਲੇ ਇੱਕ ਜੇਲ੍ਹ ਵੀ ਬਣੀ ਆ, ਉਹਨਾਂ ਨੂੰ ਜੇਲ੍ਹ ਵੀ ਦਿਖਾ ਦਈਏ ਥੱਲੇ। ਹਾਂ ਇੱਕ ਜੇਲ੍ਹ ਵੀ ਬਣੀ ਆ ਪਰ ਨਾਲੇ ਥੱਲੇ ਦੀਆਂ ਤਸਵੀਰਾਂ ਵੀ ਜ਼ਰੂਰ ਚੰਗੀ ਤਰ੍ਹਾਂ ਵਿਖਾਵਾਂਗੇ, ਆਪਾਂ ਥੱਲੇ ਜਾ ਕੇ ਤੁਹਾਨੂੰ ਦਿਖਾਉਂਦੇ। ਇੱਕ ਜੇਲ੍ਹ ਇਸ ਜਗ੍ਹਾ 'ਤੇ ਬਣੀ ਹੈ ਮੇਰੇ ਖਿਆਲ, ਉਸ ਸਮੇਂ 'ਤੇ ਮੁਗਲਾਂ ਮਾਗਲਾਂ ਨੂੰ ਕੈਦ ਕਰਕੇ ਰੱਖਦੇ ਹੋਣੇ ਆ, ਪਰ ਇਹ ਜੀ ਮਨਮੀਤ ਦੀ ਜੇਲ੍ਹ ਹੈ। ਦੇਖੋ ਇਹ ਤਾਂ ਮਨਮੀਤ ਦੀ ਜੇਲ੍ਹ ਹੈ ਜੀ ਮੇਰੇ ਖਿਆਲ। ਅੰਦਰ ਹਾਲ ਨਹੀਂ, ਅੱਛਾ ਅੰਦਰ ਵੀ ਵੇਖੋ ਗਏ ਜੇ ਲੋਕੀ। ਉਹ ਵੇਖੋ ਅਹਿਮਪ੍ਰੀਤ, ਮਨਰੇਵ, ਮਨਮੀਤ ਲਿਖਿਆ, ਮਨਰਾਜ, ਮਨਰਾਜ ਤੇ ਥੱਲੇ ਨਵਦੀਪ ਤੇ ਇੱਧਰ ਕੀਮਾ, ਆਰਿਆਨ ਆਇਆ, ਆਰਿਆਨ ਇਹ ਆ ਵੇਖੋ। ਇਸ ਵਾਸਤੇ ਹੁਣ ਇਹਨਾਂ ਨੇ ਲੋਗ ਲਾਤਾ, ਦੇਖੋ ਪੱਕਾ ਹੀ ਲੋਗ ਲਾਤਾ ਇਹਨਾਂ ਨੇ। ਪਰ ਆ ਵੇਖੋ ਜੀ ਥੱਲੇ ਆ ਵੀ ਵੇਖ ਲਓ, ਉਹ ਦੇਖੋ ਸਿਮਰ ਜੀ ਅੰਦਰ ਦਿਖਾਓ ਤੰਬਾਕੂ ਦੇ ਪੈਕਟ, ਉਹ ਸਾਰੀਆਂ ਬੀੜੀਆਂ ਸਿਗਰਟਾਂ ਬੜਾ। ਅੱਛਾ ਉਹ ਵੇਖੋ ਸ਼ੀਸ਼ੀ ਵੀ ਪਈ ਦਵਾਈ ਵਾਲੀ ਤੇ ਕਿਸੇ ਦੀ ਬੈਂਕ ਦੀ ਕਾਪੀ ਆ, ਸਟੇਟ ਬੈਂਕ ਦੀ। ਉਹ ਦੇਖੋ ਭਾਜੀ ਕੀ ਜਾਲਾ ਰੱਬ ਜਾਣੇ। ਤੇ ਮੇਰੇ ਹਿਸਾਬ ਨਾਲ ਡੀਸੀ ਸਾਹਿਬ ਨੂੰ ਬੇਨਤੀ, ਆਹ ਵੇਖੋ ਬੀੜੀਆਂ ਦਾ ਬੰਡਲ, ਆਹ ਦਿਖਾਓ ਥੱਲੇ ਤੰਬਾਕੂ, ਆਹ ਥੱਲੇ ਪਿਆ ਵੇਖੋ। ਹਾਂਜੀ ਹਾਂਜੀ ਦਿਖਾਤਾ, ਸੋਆ ਕੁੱਲ ਮਿਲਾ ਕੇ ਕਹਿ ਲਈਏ ਕਿ ਮਾਣਯੋਗ ਡੀਸੀ ਸਾਹਿਬ ਪਾਗਲ ਤੇਰੇ ਤੇਰੇ ਪਰ ਕੋ ਪਤਾ ਨਹੀਂ। ਚਲੋ ਮੈਂ ਇੱਥੇ ਖਲੋਣਾ, ਨੰਬਰ ਵੀ ਲਿਖਿਆ ਜੀ ਤੇਰੇ ਪਿਆਰ ਮੇ ਪਾਗਲ ਸਾਹਿਲ ਰਿਤੂ ਤੇਰੇ ਘਰ। ਆਹ ਵੇਖੋ ਭਾਜੀ ਇੱਧਰ ਵੀ ਬੜਾ ਗਾਣੇ ਜੀ ਘਰ। ਅੱਛਾ ਉਹ ਵੇਖੋ ਪਰਲੇ ਪਾਸੇ ਨੰਬਰ ਵੀ ਲਿਖਿਆ ਜੀ, ਆਹ ਦੇਖੋ ਕਿੰਨੀ ਸਮੈਲ ਆ ਰਹੀ ਸਿਮਰ ਜੀ ਵੇਖੋ ਕੀ ਹਾਲ ਕਰਤਾ। ਅੱਜ ਆਖਾਂ ਵਾਰ ਸ਼ਾਹ ਨੂੰ ਕਬਰਾਂ ਵਿੱਚੋਂ ਬੋਲ, ਸ਼ੇਰੇ ਪੰਜਾਬ ਦੀ ਵਿਰਾਸਤੀ ਨੂੰ ਕਿਸ ਜਗ੍ਹਾ ਤੇ ਜ਼ਰੂਰ ਲਿਖਿਆ ਹੋਇਆ ਵਾ ਲਿਖਤ ਦੇ ਵਿੱਚ ਬੋਲ, ਵਾਚ ਟਾਵਰ ਤਾਂ ਹੈਗਾ ਆ ਪਰ ਜੇਕਰ ਇਹ ਵਾਚ ਟਾਵਰ ਦੇ ਆਪਾਂ ਨਾਲ ਇਤਿਹਾਸ ਵੀ ਲਿਖ ਕੇ ਲਾ ਦਈਏ ਤੇ ਜ਼ਿਆਦਾ ਬੈਟਰ। ਵਾਚ ਟਾਵਰ, ਪਹਿਰਾ ਬੁਰਜ, ਪਰਿਵੇਸ਼ਨ ਬੁਰਜ, ਪਹਿਰਾ ਬੁਰਜ, ਇੱਥੇ ਪਹਿਰੇ ਕਿਤੇ ਸੂਰਮੇ ਬਹਾਦਰਾਂ ਦੇ ਸੀ ਪਰ ਅੱਜ ਪਹਿਰੇ ਉੱਥੇ ਮਨਮੀਤ ਨਾਂ ਦੇ ਸ਼ਖਸ ਨੇ ਲਾ ਕੇ ਗਏ ਨੇ ਜੀ, ਮਨਮੀਤ ਹੋਲੀ ਪਹਿਰੇ ਇੱਥੇ ਲੱਗ ਗਏ। ਤੇ ਮੈਂ ਕਹਿੰਦਾ ਪਰਲੇ ਪਾਸੇ ਵੀ ਵਿਖਾ ਦਈਏ, ਪਰਲੇ ਪਾਸੇ ਕੋਈ ਕੋਈ ਸ਼ੈ ਮਿਲ ਜੇ ਜਿਹੜੀ ਦੁਨੀਆ ਨੂੰ ਪਤਾ ਲੱਗੇ ਵੀ ਇਹ ਹੋ ਕੀ ਰਿਹਾ ਵਾ। ਆਖੋ ਇਹਦੀ ਹਾਲਤ ਵੀ ਬੜੀ ਖਸਤਾ ਵਾ, ਨਗਰ ਨਿਗਮ ਤੇ ਡੀਸੀ ਸਾਹਿਬ ਨੂੰ ਬੇਨਤੀ ਆ। ਆਹ ਦੇਖੋ ਇਹ ਕੀ ਕੋਸ਼ਿਸ਼ ਕੀਤੀ ਇਹਨਾਂ ਨੇ ਲਿਖਣ ਦੀ ਵੱਡਾ ਵੱਡਾ, ਮੇਰੇ ਖਿਆਲ ਇੱਧਰ ਨਾ ਐਕਚੁਅਲੀ ਲੋਕਾਂ ਦਾ ਧਿਆਨ ਪੈਂਦਾ ਨਾ ਇਸ ਜਗ੍ਹਾ ਤੋਂ ਤੇ ਇੱਧਰ ਤਾਂ ਨਹੀਂ ਤਾਂ ਕਰਕੇ ਕੁਛ ਨਹੀਂ ਲਿਖਿਆ ਇਹਨਾਂ ਨੇ। ਪਰ ਇੱਥੇ ਆਹ ਵੇਖੋ ਕਸਰ ਨਹੀਂ ਛੱਡੀ ਲਵ, ਉਧਰ ਸਮੈਲ ਬਹੁਤ ਆ ਰਹੀ ਹੈ, ਬਹੁਤ ਸਮੈਲ ਆ, ਬਹੁਤ ਸਮੈਲ ਆ ਸਿਮਰ ਜੀ, ਬਹੁਤ ਸਮੈਲ ਆ। ਓਏ ਹੋਏ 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 ਆ ਦੇਖੋ ਜੀ ਕਿਤੇ ਟੀਕਿਆਂ ਦੇ ਪੈਕਟ ਵੀ ਮਿਲੇ ਆ ਤੇ ਉਧਰਲੇ ਪਾਸੇ ਟੀਕਿਆਂ ਦੇ ਸਰਿੰਜਾਂ ਵੀ ਸੀਗੀਆਂ। ਠੀਕ ਆ ਜੀ ਦੋ, ਸਾਨੂੰ ਇਜਾਜ਼ਤ, ਆਪਾਂ ਤੁਹਾਨੂੰ ਅਗਲੀਆਂ ਵਿਰਾਸਤਾਂ ਵੀ ਦਿਖਾਵਾਂਗੇ ਤੇ ਪ੍ਰਸ਼ਾਸਨ ਨੂੰ ਇਹਦੇ 'ਚ ਇਹੀ ਅਪੀਲ ਆ ਕਿ ਇਸ ਕਰਕੇ ਜੋ ਹਾਲਾਤ ਬਣੇ ਨੇ ਉਹਦਾ ਜ਼ਰੂਰ ਕੁਛ ਨਾ ਕੁਛ ਕੀਤਾ ਜਾਵੇ। ਜ਼ਰੂਰ ਜੀ ਜ਼ਰੂਰ, ਕਿਉਂਕਿ ਕਰਨਾ ਹੀ ਪਏਗਾ। ਉਹ ਵੇਖੋ ਸਿੱਧੂ ਸਿੱਧੂ ਮੂਸੇ ਵਾਲੇ ਦਾ ਵੀ ਨਾਂ ਲਿਖ ਦਿੱਤਾ, ਉਸ ਨੂੰ ਵੀ ਇਸ ਦੇ ਉੱਤੇ ਸ਼ਾਮਿਲ ਕਰ ਦਿੱਤਾ, ਦੇਖ ਲਓ। ਠੀਕ ਹੈ ਜੀ, ਤੇ ਆਹ ਨੰਬਰ ਵੀ ਲਿਖਿਆ ਮੇਰਾ ਵੀ, ਨੰਬਰ ਦੇ ਉੱਤੇ ਕੋਈ ਕੰਟੈਕਟ ਨਾ ਕਰੇ, ਪਤਾ ਨਹੀਂ ਕਿਹਦਾ ਵਾ ਕਿ ਮੈਂ ਤੇਰੇ ਪਿਆਰ ਮੇ ਪਾਗਲ, ਪਤਾ ਨਹੀਂ ਕੌਣ ਪਾਗਲ ਆ। ਜੇ ਤੁਸੀਂ ਕਰਨਾ ਤੇ ਫਿਰ ਪੁੱਛ ਹੀ ਲਓ, ਤੁਸੀਂ ਕਰਨਾ ਤੇ ਪੁੱਛ ਲਓ। ਤੇ ਮੈਂ ਸਿਮਰ ਜੀ ਸਾਰਿਆਂ ਨੂੰ ਬੇਨਤੀ ਕਰਦਾ, ਪ੍ਰਸ਼ਾਸਨ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਤੇ ਜੋ MP ਵੀ ਨੇ ਇਸ ਵਕਤ ਔਜਲਾ ਸਾਹਿਬ, ਉਹਨਾਂ ਨੂੰ ਵੀ ਗੌਰ ਕਰਨਾ ਚਾਹੀਦਾ
तो डीसी साहब माणयोग डीसी साहब नूं कि इन्हां वॉच टावरां दा जो शेरे पंजाब की विरासत आ इहदी सांभ संभाल वास्ते कुछ किया जाए तो एक बॉडीगार्ड एक गार्ड तो इत्थे इतिहास पूरा लिखा जाए ताकि इहदा रख रखाव हो सके।